ਹੈਲੋ ਗਾਇਸ, ਸਵਾਗਤ ਹੈ ਜੀ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਆਪਣੇ ਰੋਡ ਰੋਲਰ ਨੂੰ ਕਲਰ ਕਰਾਂਗੇ। ਚਲੋ ਕਲਰ ਕਰਨਾ ਸ਼ੁਰੂ ਕਰੀਏ। ਨੀ ਤੇਰੀ ਅਦਾ ਚ ਤੇਰੀ ਨਿਗਾਹ ਚ ਡੁੱਬਿਆ ਮੈਂ, ਲੁੱਟਿਆ ਮੈਂ ਨਾ ਕਰੀ ਖਤਾ ਨੀ, ਇਹੀ ਦੁਆ ਏ ਤੇਰੇ ਕੋ ਆ ਕੇ ਰੁਕਿਆ ਮੈਂ। ਉਹ ਸੁਣ ਲੈ ਇੱਕ ਅਰਜ਼ ਪੁਕਾਰ ਰਿਹਾ, ਤੂੰ ਨਾ ਹੋਵੇਂ ਦਿਲ ਨੀ ਲੱਗਦਾ।